ਸਵਾਗਤ ਹੈ ਤੁਹਾਡਾ ਸਾਡੇ YouTube ਚੈਨਲ 'ਤੇ। ਆਓ ਜਾਣਦੇ ਹਾਂ ਪਿੰਡ ਉੱਗੀ ਦਾ ਇਹ ਨਾਮ ਕਿਵੇਂ ਪਿਆ। ਤਹਿਸੀਲ ਨਕੋਦਰ ਦਾ ਪਿੰਡ ਉੱਗੀ ਨਕੋਦਰ ਕਪੂਰਥਲਾ ਸੜਕ ਤੋਂ 1 ਕਿਲੋਮੀਟਰ ਦੂਰ ਸਥਿਤ ਹੈ। ਰੇਲਵੇ ਸਟੇਸ਼ਨ ਨਕੋਦਰ ਤੋਂ 15 ਕਿਲੋਮੀਟਰ ਦੂਰ ਹੈ। ਕਿਹਾ ਜਾਂਦਾ ਹੈ ਕਿ ਇਹ ਪਿੰਡ ਤਕਰੀਬਨ 350 ਸਾਲ ਪਹਿਲਾਂ ਇੱਕ ਉੱਗਾ ਨਾਂ ਦੇ ਵਿਅਕਤੀ ਨੇ ਵਸਾਇਆ। ਉਸ ਦੇ ਨਾਂ 'ਤੇ ਹੀ ਪਿੰਡ ਦਾ ਨਾਂ ਵਿਗੜਦੇ ਵਿਗੜਦੇ ਉੱਗੀ ਬਣ ਗਿਆ। ਇਹ ਪਿੰਡ ਪਹਿਲਾਂ 2 ਥਾਵਾਂ ਤੋਂ ਉੱਜੜ ਕੇ ਤੀਸਰੀ ਥਾਂ 'ਤੇ ਵਸਿਆ ਹੈ। ਪਾਕਿਸਤਾਨ ਬਣਨ ਤੋਂ ਪਹਿਲਾਂ ਇਹ ਦੋਨਾ ਇਲਾਕੇ ਦਾ ਮਸ਼ਹੂਰ ਪਿੰਡ ਸੀ। ਦੋਨਾ ਇਲਾਕਾ ਚਿੱਟੀ ਬੇਈ ਦੇ ਉੱਤਰ ਤੇ ਪੱਛਮ ਵਿੱਚ ਹੈ ਅਤੇ ਇਹ ਨਕੋਦਰ ਤੇ ਜਲੰਧਰ ਤਹਿਸੀਲ ਦੇ ਇਲਾਕੇ ਨੂੰ ਕਿਹਾ ਜਾਂਦਾ ਹੈ। ਇਸ ਪਿੰਡ ਵਿੱਚ ਇੱਕ ਡਾਕਖਾਨਾ ਸੀ ਜਿੱਥੋਂ 48 ਪਿੰਡਾਂ ਨੂੰ ਡਾਕ ਵੰਡੀ ਜਾਂਦੀ ਸੀ। ਇਸ ਪਿੰਡ ਵਿੱਚ ਬਾਲਮਿਕਾਂ ਦੀ ਸੰਖਿਆ ਵਧੇਰੇ ਹੈ ਅਤੇ ਜੱਟ, ਖੱਤਰੀ, ਕੰਬੋਜ, ਬ੍ਰਾਹਮਣ, ਤਰਖਾਣ, ਲੁਹਾਰ ਆਦਿ ਜਾਤਾਂ ਦੇ ਲੋਕ ਵੀ ਕਾਫੀ ਗਿਣਤੀ ਵਿੱਚ ਰਹਿੰਦੇ ਹਨ। ਉੱਗੀ ਪਿੰਡ ਵਿੱਚ ਸ਼ਿਵ ਜੀ ਦਾ ਪੁਰਾਤਨ ਮੰਦਿਰ ਹੈ ਜੋ ਬਾਬਾ ਸਾਹਿਬ ਸਿੰਘ ਬੇਦੀ ਊਨੇ ਵਾਲਿਆਂ ਨੇ ਬਣਵਾਇਆ ਸੀ। ਇੱਕ ਦੇਵੀ ਦਾ ਮੰਦਿਰ ਅਤੇ 2 ਗੁਰਦੁਆਰਿਆਂ ਤੋਂ ਇਲਾਵਾ ਸੈਯਦ ਹਾਸ਼ਮ ਅਲੀ ਸ਼ਾਹ ਬੁਖਾਰੀ ਦਾ ਮਜ਼ਾਰ ਵੀ ਹੈ। ਨਿਰਜਲਾ ਇਕਾਦਸ਼ੀ ਵਾਲੇ ਦਿਨ ਸਾਲਾਨਾ ਮੇਲਾ ਲੱਗਦਾ ਹੈ। ਸੈਯਦ ਜੀ ਵੱਲੋਂ ਇਹ ਪਿੰਡ ਨੂੰ ਵਰਦਾਨ ਪ੍ਰਾਪਤ ਹੈ ਕਿ ਟਿੱਡੀ ਦਲ ਅਤੇ ਹੜ੍ਹ ਦਾ ਪਾਣੀ ਕਦੀ ਮਾਰ ਨਹੀਂ ਕਰੇਗਾ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਧੰਨਵਾਦ।